वाला जो नहीं है, फैसला कमेटी ने लेना है। और यह जरूर अज की स्टेज तो सरकार को फिर दोबारा वार्निंग अगे काका सौ एक दिन कह गया सी, तो मैं फिर कह के जाना कि सरकार कतई ना सोचे कि धक्के नाल इस मोर्चे को असी चुका लांगे, बिल्कुल ना सोचे। अगर अजिही कोई स्टेप सरकार चकेगी तो सरकार नूं उह दिन बहुत महंगा ते सारी जिंदगी याद रहेगा आम आदमी पार्टी नूं कि असी की पंगा लै बैठे। अजिही धक्केशाही नहीं होण देंगे, नाल खड़े हैं सरपंच साहब, कोई घबराउण की लोड़ नहीं है। तुसीं तुहानूं पिछले दिनों एसकेएम नॉन मेडिकल पंजाब ते हरियाणा चैप्टर की राजस्थान चैप्टर की सांझी मीटिंग हुई है, उस मीटिंग दे विच फैसला हो गया है। ये लड़ाई कल्ले हुण पंजाब की नहीं रह गई, हरियाणा ते राजस्थान भी तुहाडा साथी है। अगर लोड़ पएगी, रोड़ा ब्लॉक करन तक जाना पएगा, भारत बंद करन तक जाना पएगा, इस मोर्चे दे समर्थन दे विच पंजाब ते हरियाणे दे विच भी इहदा असर नजर आएगा। उत्थे मता पै के मते पास हो चुके है कि असी इस मोर्चे का समर्थन करदा है एसकेएम नॉन क्रिटिकल। सो जिहड़ी इह तां मेरी इन्नी कु गल सी, मैं एक गल जरूर करनी चाहूंगा दोस्तों के मोर्चा लड़ रहे हैं, ये सोच के लड़ीदा है। मोर्चा लड़न वास्ते नहीं लड़ीदा, मोर्चा जितने वास्ते लड़ीदा है। दिल्ली वाला मोर्चा जितने वास्ते लड़न वास्ते गए सी, और उत्थों ने मोदी नू केंद्र सरकार नू नक रगड़ा के दोस्तों गोडिया भर करके ओ मोर्चा जित के आए हो, ते आ मोर्चा भगवंत मान तक सुनेहा इथों दे कन्न बैठे ने पहुंचदा कर दियो, ये मोर्चा जितया गया। इत्थे गल सिरसा साहब ने एक गल कीती, ओ कमेटी वालां दी कहिंदा उन्हां जो एक दा रब नूं प्यारा हो गया। सिरसा साहब तुसीं कह रहे हो एक रब नूं प्यारा हो गया, मैं कहिंदा सारे रब नूं प्यारे हो गए। अगर वो रब नूं प्यारे ना होंदे, उन्हां दी जमीर जागदी होंदी, अज इन्हां लोकां दे हक दे विच आके उन्हां सारे एमएलए नूं फड़ना चाहीदा सी जिहड़े ओह कमेटी दे मैंबर सी। अज सारिआं दे मूंह दे विच घुंगणियां पईआं होईआं। पिछले दिनों दे विच आ तीन चार दिन पहला एक डिबेट हुई है, उस डिबेट दे विच दास नूं मैं बैठण दा मौका मिलिआ सीबीएसई इशू दे उत्ते। अज दे 6 तरीक नूं साडे ओह नौजवान मुंडे दा इत्थे भोग सी, उस दिन ओह डिबेट दे विच मैं हाजर सी। मैं सवाल कीता सी कि जदों सरकार बनदी है ये लोग जिहड़े सत्ता ते आउंदे है की ज्यादा अणजाण है जां बेईमान है, की कारण है दसो, की तुहानूं पता नहीं कि 2010 की रिपोर्ट की है इस फैक्टरी के बारे च। 2010 दे विच आ जिहड़ी गल सरसा साहब बोल के गए, उस डिबेट दे विच असीं पुछिआ सवाल कि जवाब दिओ इस गल दा, सत्ताधारी धिर वी बैठी है इहदे चो लोग वी बैठे ने डिबेट दे विच जिहड़े उस कमेटी का हिस्सा सी, जवाब देन कि क्यों नहीं अज उहदे आवाज चक्की जा रही, क्यों नहीं बोल रहे उहदे ते। ते भगवंत मान दी सरकार नूं मेरा सवाल सी उत्थे कि सरकार बनाई मुख्यमंत्री बन के बैठ गया और तेरी जिम्मेवारी बनती सी। मैं उस दिन डिबेट चो भी कहा सी, अज दी स्टेज तो भी दसदा, मुख्यमंत्री दी एक जिम्मेवारी बनती है जदों कोई अधिकारी आके किसी भी दफ्तर दे विच चार्ज संभालदा है, ਉਹ ਪਿੱਛੋਂ ਸਾਰਾ ਕੁਝ ਫਰੋਲਦਾ ਹੈ ਕਿ ਪਿੱਛੇ ਕੀ ਕੁਝ ਹੋਇਆ ਹੈ। ਘਰ ਦੇ ਬਾਪ ਤੋਂ ਬਾਅਦ ਬੇਟਾ ਜ਼ਿੰਮੇਵਾਰੀ ਚੱਕਦਾ ਹੈ, ਉਹ ਘਰ ਦੀ ਸਾਰੀ ਕਬੀਲਦਾਰੀ ਨੂੰ ਚੈੱਕ ਕਰਦਾ ਹੈ, ਮੈਂ ਕਿਹਦਾ ਦੇਣਾ ਹੈ ਤੇ ਕਿਹਦੋਂ ਲੈਣਾ ਹੈ। ਕੀ ਭਗਵੰਤ ਮਾਨ ਨੂੰ ਪਤਾ ਨਹੀਂ ਕਿ 2010 ਦੀ ਰਿਪੋਰਟ ਪਈ ਹੈ, ਤੇਰੀ ਵਿਧਾਨ ਸਭਾ 'ਚ ਪਈ ਹੈ, ਤੇ ਤੂੰ ਚੱਕ ਕੇ ਲੋਕਾਂ ਦਾ ਪੈਸਾ ਉਸ ਕਾਰ ਕੋਲ ਰੱਖ ਦੇ, ਹਵਾਲਾ ਕਰ ਰਿਹਾ 20 ਕਰੋੜ ਰੁਪਈਆ, ਔਰ ਇੰਨੀ ਕਸਰ
ਡਿਪਟੀ ਕਮਿਸ਼ਨਰ ਇੱਥੇ ਆ ਕੇ ਲੋਕਾਂ ਨੂੰ ਧਮਕਾਉਂਦੀ ਹੈ, ਲੋਕਾਂ ਨੂੰ ਕਹਿੰਦੇ ਨੇ ਕਿ ਤੁਹਾਡੀ ਪ੍ਰਾਪਰਟੀ ਅਟੈਚ ਕਰ ਦਿਆਂਗੇ। ਸੁਪਰ ਹਾਈ ਕੋਰਟ ਦਾ ਆਰਡਰ ਆ ਗਿਆ, ਦੋਸਤੋ ਚਿੰਤਾ ਨਾ ਕਰਿਓ, ਕਰ ਲੈਣ ਦੋ, ਜਿੰਨੀ ਕਰਦੇ ਆ ਸਾਡੀ ਵੀ ਕਰ ਲੈਣ, ਕੋਈ ਚਿੰਤਾ ਨਹੀਂ ਇਸ ਗੱਲ ਦੀ। ਲੜਾਈ ਲੜ ਕੇ ਸਾਡਾ ਇਤਿਹਾਸ ਫਰੋਲ ਲੈਣ, ਸਾਡਾ ਇਤਿਹਾਸ ਕੀ ਹੈ? ਅਸੀਂ ਉਸ ਇਤਿਹਾਸ ਦੇ ਮਾਲਕ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਚ 92% ਕੁਰਬਾਨੀਆਂ ਕਾਲੇ ਪਾਣੀ ਦੀ ਜੇਲ੍ਹ ਦੀਆਂ ਝੱਲੀਆਂ ਨੇ। ਪਿੱਛੇ ਹਟਣ ਵਾਲੇ ਲੋਕ ਨਹੀਂ, ਕਿਸੇ ਭੁਲੇਖੇ ਚ ਨਾ ਰਹੇ ਸਰਕਾਰ। ਤੇ ਬਣਕੇ ਬਿਹਾਰੀ ਨੇ ਇੱਕ ਗੀਤ ਲਿਖਤਾ ਸੀ ਉਸ ਵੇਲੇ, ਪਗੜੀ ਸੰਭਾਲ ਜੱਟਾ, ਜਿਹੜੀ ਬਾਅਦ ਦੇ ਵਿੱਚ ਲਹਿਰ ਬਣ ਗਈ ਸੀ, ਉਹਦਾ ਲਹਿਰ ਵੀ ਬਣ ਗਈ ਸੀ। ਉਹਨੂੰ ਇੱਕ ਗੀਤ ਲਿਖਣ ਦੇ ਉੱਤੇ ਕਾਲੇ ਪਾਣੀ ਦੀ ਸਜ਼ਾ ਹੋਈ ਸੀ, ਸਜ਼ਾ ਭੁਗਤੀ ਉਸ ਬੰਦੇ ਨੇ। ਸੋ ਇਸ ਕਰਕੇ ਅੰਦੋਲਨਕਾਰੀ ਲੋਕ ਜਿਹੜੇ ਇਹ ਸੋਚ ਲੈ ਕੇ ਚੱਲਦੇ ਨੇ ਕਿ ਅਸੀਂ ਸਰਕਾਰ ਦੇ ਗਲਤ ਫੈਸਲਿਆਂ ਦਾ ਟਾਕਰਾ ਕਰਨਾ, ਉਹਨਾਂ ਦਾ ਮੁਕਾਬਲਾ ਕਰਨਾ, ਉਹ ਕਦੇ ਨਾ ਸੋਚਣ ਕਿ ਸਰਕਾਰ ਉਹਨਾਂ ਨੂੰ ਨਿਵਾਜੇਗੀ। ਸਰਕਾਰਾਂ ਨੂੰ ਦੇ ਅਜਿਹੇ ਫੈਸਲਿਆਂ ਦਾ ਸਾਹਮਣਾ, ਅਜਿਹੇ ਫੈਸਲਿਆਂ ਦਾ ਮੁਕਾਬਲਾ ਸਾਨੂੰ ਕਰਨ ਦੇ ਲਈ ਤਿਆਰ ਰਹਿਣਾ ਚਾਹੀਦਾ। ਜੋ ਮਰਜ਼ੀ ਕਰੇ ਸਰਕਾਰ, ਕਰ ਲੈ ਪ੍ਰਾਪਰਟੀਆਂ ਅਟੈਚ, ਕਰ ਲੈ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ, ਲੇਕਿਨ ਇਹ ਫੈਕਟਰੀ ਨਹੀਂ ਚੱਲੇਗੀ। ਜਿਸ ਦਿਨ ਦਾ ਪੱਗਾਂ ਲੈਣ ਦੀ ਕੋਸ਼ਿਸ਼ ਕੀਤੀ ਇੱਥੇ ਇਹਨਾਂ ਦੇ ਨਾਲ ਧੱਕੇ ਸ਼ਾਹੀ ਦੇ ਨਾਲ, ਮੈਂ ਇਹ ਗੱਲਾਂ ਤਾਂ ਕੀਤੀਆਂ ਦੋਸਤੋ ਕਿ ਬਣਦੀ ਕੀ ਸੀ ਜ਼ਿੰਮੇਵਾਰੀ ਸਰਕਾਰ ਦੀ। ਸਰਕਾਰ ਦੀ ਮਿਲੀ ਭੁਗਤ ਬਿਲਕੁਲ ਜਿਵੇਂ ਦਿੱਲੀ ਦੇ ਅੰਦਰ ਅਡਾਨੀਆਂ ਨਾਲ ਮਿੱਤਰਤਾ ਸਾਡੀ ਕੇਂਦਰ ਸਰਕਾਰ ਨਿਭਾ ਰਹੀ ਸੀ, ਉਸੇ ਤਰ੍ਹਾਂ ਉਹੋ ਜਿਹੇ ਕਾਰਪੋਰੇਟ ਲੋਕਾਂ ਦੇ ਨਾਲ ਮਿੱਤਰਤਾ ਭਗਵੰਤ ਮਾਨ ਨਿਭਾ ਰਿਹਾ ਹੈ। ਨਹੀਂ ਤਾਂ ਉਹ ਇਹਨਾਂ ਦੇ ਕੋਲ ਬਹੁਤ ਵਧੀਆ ਸਬੂਤ ਪਿਆ ਸੀ। ਮੈਂ ਡਿਬੇਟ ਚ ਇੱਕ ਗੱਲ ਹੋਰ ਕਹੀ ਸੀ ਕਿ ਆਹ ਲੋਕ, ਆਹ ਕਮੇਟੀ ਦੇ ਲੋਕ ਆ ਜਿਹੜੇ, ਇਹ ਬਹੁਤ ਵਾਰੀ ਚੈਨਲਾਂ ਤੇ ਦਿਖਾ ਚੁੱਕੇ ਨੇ ਕਿ ਆਹ ਜਿਹੜੀ ਹੀਅਰਿੰਗ ਹੈ ਇਹ ਫਰਜ਼ੀ ਹੈ, ਇਹ ਗਲਤ ਹੈ। ਫੈਕਟਰੀ ਜੀਏ ਦੇ ਇਲਾਕੇ ਚ ਲੱਗ ਰਹੀ ਹੈ ਤੇ ਹੀਅਰਿੰਗ ਦੇ ਵਿੱਚ ਬੰਦੇ ਫਰੀਦਕੋਟ ਤੋਂ ਚੱਕ ਕੇ ਪਾਏ ਹੋਏ ਹੈ, ਉਹ ਹੀਅਰਿੰਗ ਹੀ ਫੇਕ ਹੈ। ਉਸ ਹੀਅਰਿੰਗ ਦੇ ਆਧਾਰ ਦੇ ਉੱਤੇ ਅਗਰ ਸਰਕਾਰ ਇਮਾਨਦਾਰ ਹੁੰਦੀ ਤਾਂ ਇਸ ਫੈਕਟਰੀ ਦੇ ਮਾਲਕ ਦੇ ਖਿਲਾਫ 420 ਦਾ ਮੁਕੱਦਮਾ ਦਰਜ ਹੋਣਾ ਪੈਂਦਾ ਸੀ, ਤੇ 420 ਦੇ ਮੁਕੱਦਮੇ ਦਰਜ ਕਰਾਉਣ ਦੀ ਬਜਾਏ ਉਹਨੂੰ 20 ਕਰੋੜ ਰੁਪਈਆ ਦੇ ਕੇ ਆ ਗਏ ਲੋਕਾਂ ਦਾ ਪੈਸਾ। ਤਕੜੇ ਰਹੋ, ਕੱਲੀ ਆਪਾਂ ਹੁਣ ਫੈਕਟਰੀ ਬੰਦ ਕਰਾਉਣ ਤੀਕਰ ਦੀ ਗੱਲ ਨਹੀਂ ਹੈ। ਆ ਜਿਹੜੇ ਸਾਡੇ ਨੌਜਵਾਨ ਮਰ ਰਹੇ ਹੈ, ਇਹਨਾਂ ਦੇ ਇੱਕ ਇੱਕ ਦੀ ਕੁਰਬਾਨੀ ਦਾ ਵੀ ਬਦਲਾ ਲਵਾਂਗੇ। ਜਿੰਨੇ ਮਰ ਰਹੇ ਨੇ ਸਾਰਿਆਂ ਨੂੰ ਇਨਸਾਫ ਦਿਵਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਦੀ। ਤਕੜੇ ਹੋਵੋ, ਜਥੇਬੰਦੀਆਂ ਤੁਹਾਡੇ ਨਾਲ ਨੇ, ਕੋਈ ਘਟਾਉਣ ਵਾਲੀ ਗੱਲ ਨਹੀਂ ਹੈ। ਅਸੀਂ ਇੱਕ ਟੰਕੇ ਖੜੇ ਹਾਂ ਦੋਸਤੋ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹਾਂ, ਕੋਈ ਘਬਰਾਉਣ ਵਾਲੀ ਗੱਲ ਨਹੀਂ ਕਿ ਸ਼ਾਇਦ ਤੁਹਾਡੇ ਤੁਸੀਂ ਇਕੱਲੇ। ਹਾਂ, ਇਹ ਗੱਲ ਕਾਕਾ ਸਾਹਿਬ ਸਾਡੇ ਨੇ ਉਸ ਦਿਨ ਕਹੀ ਸੀ ਕਮੇਟੀ ਦੀ ਮੀਟਿੰਗ ਦੇ ਵਿੱਚ, ਜਿੱਦਾਂ ਆਇਆ ਇਹ SKM ਨਾਨ ਪੋਲੀਟੀਕਲ ਦਾ ਫੈਸਲਾ ਹੈ, ਫੈਸਲਾ ਤੁਸੀਂ ਲੈਣਾ, ਦਿਲ ਖੋਲ ਕੇ ਆਪਦਾ ਕਰੜੇ ਹੋ ਕੇ ਰਹੋ, ਅਸੀਂ ਤੁਹਾਡੇ ਨਾਲ ਹਰ ਵਕਤ ਦੇ ਉੱਤੇ ਔਖੇ ਸੌਖੇ ਸਮੇਂ ਤੇ ਤੁਹਾਡੀ ਪਿੱਠ ਤੇ ਖੜੇ ਹਾਂ, ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਤੇ ਕਿਸੇ ਕਿਸਮ ਦੀ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ। ਇਹ ਨਾ ਲੈਣਾ ਤੁਸੀਂ, ਫੈਸਲਾ ਤੁਸੀਂ ਲੈਣਾ, ਫੈਸਲਾ ਲੈਣ ਵਾਲਾ ਤਾਂ ਅਸੀਂ ਨਹੀਂ ਹਾਂ। ਅਸੀਂ ਫੈਸਲਾ ਲੈਣ ਦਾ ਸਾਨੂੰ ਕੋਈ ਚਾਅ ਨਹੀਂ, ਸਾਨੂੰ ਕੋਈ ਕਮੇਟੀਆਂ 'ਚ ਬੈਠਣ ਦਾ ਚਾਅ ਨਹੀਂ ਹੈ, ਬਿਲਕੁਲ ਨਹੀਂ। ਅਸੀਂ ਇਹੋ ਜਿਹੀ ਗੱਲ ਦੀ ਲਾਲਸਾ ਰੱਖਦੇ। ਇੱਕ ਜ਼ਰੂਰ ਹੈ ਕਿ ਤਕੜੇ ਹੋਏ, ਇਹ ਤੁਸੀਂ ਬੀੜਾ ਚੱਕ ਲਿਆ, ਇਹ ਸ਼ਾਇਦ ਪੰਜਾਬ ਬਚਾ ਲਈਏ ਆਪਾਂ, ਇਹ ਸ਼ਾਇਦ ਪੰਜਾਬ ਬਚ ਜੇ। ਤੇ ਜੇਕਰ ਭਗਵੰਤ ਮਾਨ ਕਿਤੇ ਮਾੜਾ ਜਿਹਾ ਸੋਚ ਲਏ ਨਾ ਕਿ ਲੋਕਾਂ ਦੇ ਡਾਂਗਾ ਮਾਰ ਦੂੰਗਾ, ਮੈਨੂੰ ਲੱਗਦਾ ਦੇਖ ਲਿਆ ਹੋਣਾ ਨਜ਼ਾਰਾ ਉੱਥੇ, ਆ ਪਿੱਛੇ ਜੇ ਇੱਥੇ ਆ ਸਾਡੇ ਵਾਲਿਆਂ ਨੂੰ ਇਹ ਕਹਿੰਦੇ ਹੁੰਦੇ ਹੈ, ਕਈ ਲੋਕ ਸਾਨੂੰ ਇਹ ਕਹਿੰਦੇ ਆ ਕਹਿੰਦੇ ਸਿੱਧੂਪੁਰ ਵਾਲੇ ਤਾਂ ਡਰਪੋਕ ਜੇ ਹੈ, ਇਹ ਤਾਂ ਢਿੱਲਣ ਜੇ ਹੈ। ਉਹ ਸਾਡੇ ਵਾਲਿਆਂ ਨੇ
ਤੁਸੀਂ ਦੇਖਿਆ ਨਾ ਮੇਰਾ ਬਾਬਾ ਸਾਡੇ ਵਾਲਿਆਂ ਦਾ ਭਾਵ ਨਹੀਂ ਰਹੇਗਾ ਇਕੱਲਾ ਇੱਥੇ ਕਿਸਾਨੀ ਦਾ ਲੋਕਾਂ ਦੇ ਰੋਹ ਦਾ ਲੋਕਾਂ ਦੇ ਗੁੱਸੇ ਦਾ ਉਹਦੇ ਪ੍ਰਗਟਾਵਾ ਕੀਤਾ ਲੋਕਾਂ ਨੇ ਉੱਥੇ ਸਾਡੇ ਸੁਵੀਰ ਨੇ ਚੈਨਲ ਦੇ ਉੱਤੇ ਵੀ ਇੱਕ ਡਿਬੇਟ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਵੀ ਅਸੀਂ ਉਹਨਾਂ ਨੂੰ ਇਹ ਕਹਿ ਰਹੇ ਹਾਂ ਵੀ ਯਾਰ ਤੁਸੀਂ ਵੀ ਸਾਡੇ ਧੀਆਂ ਪੁੱਤ ਹੋ ਤੁਸੀਂ ਇਹ ਕੰਮ ਨਾ ਕਰੋ ਤੁਸੀਂ ਕਿਉਂ ਸਾਡੀਆਂ ਗੱਡੀਆਂ ਭਰਦੇ ਹੋ ਕਿਉਂ ਸਾਨੂੰ ਦੰਗਾ ਮਾਰਦੇ ਹੋ ਕਹਿੰਦਾ ਨਹੀਂ ਹਟੇ ਫਿਰ ਕਹਿੰਦਾ ਮਾਰਨੀਆਂ ਪਈਆਂ ਤੇ ਫਿਰ ਕੱਲੇ ਦੇ ਮੂਹਰੇ ਭੱਜੇ ਜਾਂਦੇ ਆ ਉਹ ਕੀ ਹੈ ਉਹਦੇ ਕੱਲੇ ਦੇ ਮੂਹਰੇ ਭੱਜੇ ਜਾਂਦੇ ਆ ਸੋ ਮੇਰਾ ਕਹਿਣ ਦਾ ਭਾਵ ਹੈ ਲੋਕ ਜਾਣਦੇ ਆ ਕੰਨ ਪਰ ਲੋਕ ਇਨਸਾਫ਼ ਪਸੰਦ ਹੈ ਲੋਕ ਸ਼ਾਂਤ ਨੇ ਲੋਕਾਂ ਦੀ ਸ਼ਾਂਤੀ ਦਾ ਇਮਤਿਹਾਨ ਨਾ ਲਵੇ ਸਰਕਾਰ ਕਿਸੇ ਤਰ੍ਹਾਂ ਦਾ ਇੱਥੇ ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਕਰਨ